बढ़ेगा पंजाब तो बढ़ेगा पंजाब, पंजाब पंजाबे जिंदाबाद। हाँ जी, असी पिछली जी वीडियो पाई सी उहदे नाल दा अगला भाग लेके आए हाँ, जिहड़ा कि TGT दे नाल संबंधित सीगा, परचा जिहड़ा पहला होया सीगा इम्तिहान ते। ये वीडियो असी जल्दी तो जल्दी तुहानूं जल्दी पूरे करवाउण दे नाल नाल अगले पेपर लेके आवांगे। स्क्रीन ते देखदे आं सार, सब तो पहला जिहड़ा बीमा प्रश्न असी कीता सीगा उहदा जवाब कमेंट दे विच दिओ, क्योंकि देखना तुहाडे दिमाग दे विच याद किन्ना रखदे हो तुसीं। कोशिश करना कमेंट हेठां लिखण दे विच कि उहदा जवाब की सीगा। अगला प्रश्न की गल करांगे नाल दी नाल ढंग दसांगे, अज तुहानूं याद करन दे बेईमान अखांगी दा करता कौन है जी। वीडियो देखते देखते जरूर अपने दोस्तों मित्रों तक सांझ बना लिया करो, क्योंकि कर भला हो भला अंत भले का भला 21वें प्रश्न का असीं अज गल कर लगे जी। बेईमान अकांगी का करता कौन है जी, यह जी साढ़े को ईश्वर चंद्र नंदा। याद किमें करूँगी, शायद कोई चंद्री जी गल सी, चंद्री जिहड़ा चंद्रा होगा हो सकता बेईमानी कर सके जी, जां फिर नंदा तो निंदा की गल करो तो निंदा कौन कर सकता, वह भी बेईमान ही कर सकता कोई, तो जिहड़ा ईश्वर की निंदा करूगा तो वह तो वैसे ही बेईमान हो सकता। मैनू नहीं लगता कि उस तो बाद कि इम्तिहान के बेईमान अकांगी बारे आए तो तुम गलत करके आवो, क्योंकि ईश्वर चंद्र नंदा ये ना ही इन्ना इस तरह का कि ये असी बेईमानी का जरा अर्थ कढ़ सकते हैं। वैसे उन्होंने बहुत सोहना काम किया गा, वो गल अपने उन्होंने जो भी लिखे वो उन्होंने सल्यूट है जी, सजदा गा माफ़ी चाहते हैं, पर इन याद करने का ढंग बनाया असी। अगली गल करते हैं मन दिया, मन में मन दिया मन में कदों रहिंदियां ने, जे संप्रदायिकता होदों रह सकदियां ने, जां पंजाब संकट की गल करिए, बेरोजगारी की गल करिए, जान जुड़े विआह की गल, तकरीबन जिहड़े पहले तीन विकल्प ने जी बिल्कुल स्पष्ट ने, क्योंकि बेरोजगारी की समस्या भी पूरी दुनिया के किसी भी असं गल कर सकते सौखी जी गलों ने, पंजाब संकट की गल करते हैं जो असी असल जी मन दिया मन में ने जी अणजोड़ विआह के संबंधित ने, जिहड़ा अणजोड़ विआह हुंदा जदों उहदे मन दिया मन में रह जांदियां ने। बस तुसीं एवें याद रख लो, वैसे जिन्होंने पढ़ी हुई है ना अकांगी उन्होंने तो पता होगा, पर जिन्होंने नहीं पढ़ी उन्होंने याद करने का ढंग यही आ, क्योंकि जिहदा अणजोड़ विआह होया वो तो पुछ के देखो तो उहदे मन दिया मन में ही रह जांदियां ने। हुण लाउणी आपां तांस दी वाजी, ते जदों तांस दी वाजी लावांगे आपां तो फिर डॉक्टर आत्मजीत कोल नहीं जाना, क्योंकि जी आत्मा की जित की गल कर रहा वो तो बिल्कुल नहीं जी। हर चरण ते हरी दे चरण, इहनूं भी एक साइड ते आपां कर दिंदे आ, चरण सिंह सिद्धू की गल नहीं नहीं नहीं, ये असी गल करांगे जी डॉक्टर अमरीक सिंह दा जवाब है जी, डॉक्टर अमरीक सिंह याद कर लियो, तो कुछ गल्लां याद कर लेनी चाहिए ने, चंगी गल है जी। आपां हुण गल करदे आ अन्नी निशान जी अकांगी दा विशा। देखो जिहड़े अन्नी निशान जी ने असल दे विच जिहड़े 1984 दे कतल, भारत पाकिस्तान की लड़ाई, तो 47 दे दंगे, संसार अमन तो वक्री चीज़ आ, तिना उलझन पै सकती है। भारत पाकिस्तान की लड़ाई में असं एक सैड पर कर देने, क्योंकि वार वार मीडिया के दिखाई जाती है तो होंगी रही अक्सर मीडिया की लड़ाई कह सकते हैं, तो 84 के कतल से 47 के दंगे अपने आप ही तुम थोड़ा समझ के देखो कि कतल शब्द लिखे 84 के, जोड़ा दंगे शब्द लिखे ना असल जो दंगे होंगे ने, इतने तकरीबन अकलो अन्ने लोग करते हैं, अकलो अन्ने लोग करते हैं, तो ये याद किमें रखना 1947 के दंगे है जी, अन्ने निशान जी अकांगी का विसा, जे अकलो अन्ने होंगे ने उही तो दंगे करते हैं, बस याद रख लियो। तो गुरु अमरदास जी का जन्म कदों होया पता होना चाहिए, बिल्कुल जी 1479 के बाबा नानक साहेब शब्द याद होगा जी, तो उस तो बाद 1499 भी दिता हो, जो यदि गल करते तो बाबे नानक गल संबंधित आ गई साढ़े को, बाकी तो भुलेखा पाउण की खातर गल की है, तो जो जवाब है जी 1479 आ जी, क्योंकि 10 सालों के बाद गुरु अमरदास जी का जन्म हुंदा, तो सब तो वड्डी उम्र के गुरगद्दी मिलती है जी, तकरीबन 72 साल की उम्र के गुरगद्दी मिलती है। तो तारीख भी याद रख लो 5 मई सी जी, 5 मई 1779, तो अंतम समा भी याद कर लो जी 1574, तो 1574 सी जी। तो होर गल नहीं, क्योंकि इन्होंने बारे असी पहला सिख इतिहास न संबंधित वीडियो पा गई सी, कुछ थोड़ी जी शुरुआत की जानकारी मिल जूगी जी, तो यह तो इन्ना काफ़ी है। तो आप हम अगले प्रश्न की गल करते हैं, अगला प्रश्न आप सारे हल करने हैं जी नाल दी नाल। हाँ जी, गुरु ग्रंथ साहिब च किन्ने भट्टां दी बाणी सामना जी, भगतां बारे भी पता होना चाहिए, सानू गुरु साहिबान बारे भी पता होना चाहिए, तो जो भट्टां की गल करते हैं तो साढ़े को जी 11 साढ़े को, उस तो बाद गुरु ग्रंथ साहिब किन्ने गुरु साहिबान की बाणी है जी, बिल्कुल 6 गुरु साहिबान की है जी।
ਤੇ ਸੌਖੇ ਜਿਹੇ ਸਵਾਲ ਨੇ, ਕੁਝ ਸੌਖੇ ਹੁੰਦੇ ਆ, ਚਲੋ ਖੈਰ ਸੌਖੇ ਤਾਂ ਨਹੀਂ ਜੇ ਤੁਸੀਂ ਪੜ੍ਹੇ ਹੋਏ ਆ, ਕਈਆਂ ਨੂੰ ਇਹ ਵੀ ਥੋੜ੍ਹੀ ਜਿਹੀ ਦਿੱਕਤ ਹੋ ਜਾਂਦੀ, ਗਲਤੀ ਕਰ ਬੈਂਦੇ ਨੇ। ਹੁਣ ਗੱਲ ਕਰਨੀ ਵਿਸੜੇ ਰੋਹ ਦੀ। ਦੇਖੋ ਪੇਪਰ ਦੇ ਵਿੱਚ ਗਲਤੀਆਂ ਕਰੀ ਜਾਂਦੇ ਨੇ ਅਤੇ ਪੇਪਰ ਲੈ ਰਹੇ ਨੇ, ਚਲੋ ਖੈਰ ਤੁਸੀਂ ਜਵਾਬ ਦੇਵੋ। ਧਨੀ ਰਾਮ ਚਾਤਰਿਕ, ਸੁਰਜੀਤ ਪਾਤਰ, ਗੁਰਮੁਖ ਸਿੰਘ ਮੁਸਾਫਰ, ਜਿੱਥੋਂ ਤੱਕ ਰੋਹਦਾਰੀ ਵਾਲੀ ਗੱਲ ਕਰਦੇ ਹਾਂ, ਰੋਹ ਦੀ ਗੱਲ ਕਰਦੇ ਹਾਂ, ਤਾਂ ਤਕਰੀਬਨ ਇਹ ਜਿਹੜਾ ਸੰਬੰਧ ਹੈ ਜੀ ਸਾਡੇ ਕੋਲ, ਭਾਈ ਵੀਰ ਸਿੰਘ ਦਾ ਨਾਮ, ਹਾਂਜੀ ਭਾਈ ਵੀਰ ਸਿੰਘ ਦਾ ਨਾਮ ਹੀ ਆ ਜੀ, ਬਿਲਕੁਲ ਜਵਾਬ ਇਹਦਾ ਭਾਈ ਵੀਰ ਸਿੰਘ ਜੀ ਆ। ਪੰਜਾਬੀ ਦਾ ਪਹਿਲਾ ਆਧੁਨਿਕ ਕਵੀ, ਅਸੀਂ ਪਹਿਲਾਂ ਵੀ ਗੱਲ ਕੀਤੀ ਸੀ, ਜ਼ਰੂਰ ਯਾਦ ਰੱਖਣਾ ਜੀ, ਆਧੁਨਿਕ ਕਵੀ ਆ, ਅਤੇ ਬਿਲਕੁਲ ਇਹ ਵੀ ਤੁਹਾਡੇ ਨਾਮ ਯਾਦ ਹੋਣਾ ਚਾਹੀਦਾ, ਭਾਈ ਵੀਰ ਸਿੰਘ ਜੀ। ਹਲਵਾਉਣ ਵਾਲੇ, ਹਲਵਾਉਣ ਵਾਲੀ ਕਿਰਤਾ ਕਿਤੇ ਨਾ ਕਿਤੇ ਪੜ੍ਹੀ ਹੋਣੀ ਆ ਤੁਸੀਂ, ਬੇਸ਼ੱਕ ਵੀਏ ਦੇ ਵਿੱਚ ਪੜ੍ਹੀ ਹੋਵੇ ਜੀ, ਅਤੇ ਇਹਦਾ ਜਵਾਬ ਪਤਾ ਹੋਣਾ ਚਾਹੀਦਾ। ਅਸਲ ਦੇ ਵਿੱਚ ਹਲਵਾਉਣ ਵਾਲੇ ਆ ਜੀ ਪ੍ਰੋਫੈਸਰ ਪੂਰਨ ਸਿੰਘ ਜੀ, ਕਿਉਂਕਿ ਪੰਜਾਬ ਅਤੇ ਪੰਜਾਬੀਅਤ ਨਾਲ ਜੁੜੀਆਂ ਹੋਈਆਂ ਗੱਲਾਂ ਬਹੁਤੀਆਂ ਇਹਨਾਂ ਨੇ ਲਿਖੀਆਂ ਨੇ ਜੀ। ਅਤੇ ਜਦੋਂ ਸਮਾਧੀ ਮਾਂ ਦੇ ਵਾਤਸ਼ਲ ਪਿਆਰ ਦੀ ਸਦਾ ਪੂਰਨ, ਇਹ ਕਾਵਿ ਸਤਰ ਦਾ ਲੇਖਕ ਆਉਣਾ, ਇੱਥੇ ਥੋੜ੍ਹੀ ਜਿਹੀ ਗਲਤੀ ਨਾ ਕਰ ਦਿਓ ਕਿਤੇ। ਕਾਦਰ ਜਾਰਤੀ ਮੋਹਨ ਸਿੰਘ ਨੂੰ ਤਾਂ ਅਸੀਂ ਚਲੋ ਇੱਕ ਖੈਰ ਸਾਈਡ 'ਤੇ ਕਰ ਦਿੰਦੇ ਹਾਂ ਜੀ, ਸ਼ਿਵ ਕੁਮਾਰ ਬਟਾਲਵੀ ਅਤੇ ਪ੍ਰੋਫੈਸਰ ਪੂਰਨ ਸਿੰਘ ਦੇ ਵਿੱਚੋਂ ਥੋੜ੍ਹੀ ਜਿਹੀ ਉਲਝਣ ਪੈ ਸਕਦੀ ਹੈ ਜਿਨ੍ਹਾਂ ਨੇ ਥੋੜ੍ਹਾ ਜਿਹਾ ਘੱਟ ਪੜ੍ਹਿਆ ਗਾ, ਪਰ ਜਿਨ੍ਹਾਂ ਨੇ ਜ਼ਰੂਰ ਪੜ੍ਹਿਆ ਹੋਇਆ ਅਤੇ ਵਧੀਆ ਤਿਆਰੀ ਕੀਤੀ ਹੋਈ ਹੈ ਜੀ, ਉਹ ਦਾ ਜਵਾਬ ਦੇ ਸਕਣਗੇ ਜੀ। ਬਿਲਕੁਲ ਜਵਾਬ ਇਹਦਾ ਸਹੀ ਹੈ ਜਿਹੜਾ ਉਹ ਹੈ ਜੀ ਪੂਰਨ ਸਿੰਘ, ਪ੍ਰੋਫੈਸਰ ਪੂਰਨ ਸਿੰਘ ਜੀ। ਹਾਂਜੀ, ਉਸ ਤੋਂ ਅਗਲਾ ਸਾਡੇ ਕੋਲ ਹੈਗਾ ਜੀ 32ਵਾਂ ਪ੍ਰਸ਼ਨ, ਜਿਹੜਾ 32ਵੇਂ ਪ੍ਰਸ਼ਨ ਦੇ ਵਿੱਚ, ਸੁਖੀ ਜਿਉਣ ਦੀ ਕੁੰਜੀ, ਅਤੇ ਕੁੰਜੀ ਹੈ ਕਿਹਦੇ ਕੋਲ ਆ, ਦੀਵਾਨ ਸਿੰਘ ਕਾਲੇ ਪਾਣੀ ਕੋਲ, ਪੂਰਨ ਸਿੰਘ ਸੁਰਜੀਤ ਪਾਤਰ ਕੋਲ, ਜਾਂ ਧਨੀ ਰਾਮ ਚਾਤਰਿਕ ਕੋਲ ਜੀ। ਸੁਖੀ ਜਿਉਣ ਦੀ ਕੁੰਜੀ ਹੈ ਜੀ ਜਿਹੜੀ, ਇਹ ਹੈ ਜੀ ਚਾਤਰਿਕ ਕੋਲ, ਧਨੀ ਰਾਮ ਚਾਤਰਿਕ ਕੋਲ। ਤੁਸੀਂ ਯਾਦ ਕਿਵੇਂ ਰੱਖਣਾ, ਦੇਖੋ ਸੁਖੀ ਜਿਉਣ ਦੀ ਕੁੰਜੀ ਕਿਹਦੇ ਕੋਲ ਸੀ, ਜਿਹਦੇ ਕੋਲ ਧਨ ਆ, ਜਿਹਦੇ ਕੋਲ ਧਨ ਆ, ਜਿਹਦੇ ਕੋਲ ਰਾਮ ਦਾ ਆਸਰਾ ਗਾ, ਜਿਹਦੇ ਕੋਲ ਧਨ ਆ, ਜਾਂ ਫਿਰ ਜਿਹਦੇ ਰਾਮ ਦੀ ਕਿਰਪਾ, ਵਿੱਚ ਤਾਂ ਰਾਮ ਦੀ ਕਿਰਪਾ ਵਾਲਾ ਹੁੰਦਾ, ਆਰਾਮ ਤੋਂ ਯਾਦ ਰੱਖ ਲਿਓ, ਦੋਨੇ ਸ਼ਬਦ ਦਿਮਾਗ 'ਚ ਰੱਖਿਓ, ਬਸ ਗੱਲ ਇੱਕੋ ਹੀ ਆ ਕਿ ਜਿਹਦੇ ਉੱਤੇ ਰਾਮ ਦੀ ਕਿਰਪਾ ਅਤੇ ਉਹ ਸੁਖੀ ਜਿਉਣ ਦੀ ਕੁੰਜੀ ਵੀ ਉਹਦੇ ਹੱਥ 'ਚ ਆ, ਜਿਹਦੇ ਕੋਲ ਧਨ ਆ ਅਤੇ ਉਹਦੇ ਕੋਲ ਵੀ ਮੰਨ ਲੈਂਦੇ ਹਾਂ ਕਿ ਸੁਖੀ ਜਿਉਣ ਦੀ ਕੁੰਜੀ ਆ ਜੀ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਗੱਲ, ਅਤੇ ਪਹਿਲਾਂ ਤਾਂ ਆਪਾਂ ਕਰੀਏ ਗੱਲ 33ਵਾਂ ਜਿਹੜਾ ਸਾਡਾ ਪ੍ਰਸ਼ਨ ਆ, 33ਵਾਂ ਜੀ, 33ਵੀਂ ਪ੍ਰਸ਼ਨ ਦੇ ਵਿੱਚ, ਸੱਤੋ ਦੀ ਵੇਰੀ, ਜਿਹੜੀ ਸੱਤੋ ਦੀ ਵੇਰੀ ਆ, ਸੱਤੋ ਦੀ ਵੇਰੀ ਦੇ ਵਿੱਚ ਸਾਡੇ ਕੋਲ ਪ੍ਰਸ਼ਨ ਦੇਖੋ ਜੀ, ਕਿਸ ਦੀ ਲਿਖੀ ਹੋਈ ਕਵਿਤਾ ਜੀ ਇਹ, ਬਿਲਕੁਲ ਇੱਕ ਦਿਨ ਕਿਸੇ ਤੁਸੀਂ ਨਾ ਪੜ੍ਹੀ ਹੋਣੀ ਆ ਜ਼ਰੂਰ, ਜਦੋਂ ਪੜ੍ਹਦੇ ਪੜ੍ਹਦੇ, ਅਤੇ ਭਾਈ ਵੀਰ ਸਿੰਘ, ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਬਟਾਲਵੀ ਜੀ, ਪ੍ਰੋਫੈਸਰ ਮੋਹਨ ਸਿੰਘ, ਜਿਹੜਾ 33ਵੀਂ ਦਾ ਜਵਾਬ ਆ ਜੀ ਸਾਡੇ ਕੋਲ, ਪ੍ਰੋਫੈਸਰ ਮੋਹਨ ਸਿੰਘ ਹੀ ਆ ਜੀ। ਬਿਲਕੁਲ, ਚਿੱਤਰ ਦਾ ਬਣਜਾਰਾ ਆ, ਬੁਚਕੀ ਮੋਢੇ ਚਾਈ ਵੇ, ਅਸਾਂ ਵੇ ਹਾਜੀ ਪਿਆਰ ਕਥੋਰੀ, ਵੇਂਦੀ ਰਹੀ ਲੁਕਾਈ ਵੇ। ਜਿਹੜੀਆਂ ਇਹ ਸਾਡੇ ਕੋਲ 17 ਨੇ, ਕਿਸ ਦੀਆਂ ਨੇ ਜੀ ਸਾਡੇ ਕੋਲ, ਬਿਲਕੁਲ ਜੀ ਇਹ ਹੈਗੀਆਂ ਨੇ ਅੰਮ੍ਰਿਤਾ ਪ੍ਰੀਤਮ ਦੀਆਂ, ਪੜ੍ਹਨਾ ਪੈਣਾ ਅੰਮ੍ਰਿਤਾ ਪ੍ਰੀਤਮ ਬਾਰੇ ਤੁਹਾਨੂੰ ਕਾਫੀ ਪੜ੍ਹਨਾ ਪੈਣਾ, ਕਿਉਂਕਿ ਇਹਨਾਂ ਨੇ ਸਾਹਿਤ ਰਚਿਆ ਵੀ ਬਹੁਤ ਆ ਜੀ। ਅਤੇ ਇਸ ਟਾਈਮ 'ਤੇ ਇਹਦੇ ਵਿੱਚ ਕੋਈ ਗੱਲ ਲੱਭ ਨਹੀਂ ਰਹੀ ਕਿ ਜਿਹਦਾ ਆਪਾਂ ਕੋਈ ਢੰਗ ਬਣਾ ਲਈਏ, ਚਲੋ ਖੈਰ ਯਾਦ ਰੱਖ ਲਿਓ, ਕਿਉਂਕਿ ਇਹ ਤਾਂ ਬੜੇ ਤੋਂ ਗੱਲ ਯਾਦ ਆਉਣੀ ਹੈ ਤੁਹਾਡੇ। ਕੁਫਰ ਕਵਿਤਾ ਦਾ ਕਰਤਾ ਕੌਣ ਹੈ ਜੀ, ਜਿਹੜਾ ਕੁਫਰ ਕਵਿਤਾ ਸਾਡੇ ਕੋਲ ਆ ਗਿਆ ਜੀ ਕੁਫਰ, ਹਾਂਜੀ ਕੁਫਰ ਕਵਿਤਾ ਦਾ, ਇਹਦੇ ਵਿੱਚੋਂ ਸਾਡੇ ਕੋਲ ਜੀ ਕਰਤਾ ਲਿਖਿਆ, ਅਤੇ ਇੱਥੇ ਵੀ ਸਾਡੇ ਕੋਲ ਅੰਮ੍ਰਿਤਾ ਪ੍ਰੀਤਮੀ ਆ ਜੀ ਇਹਦਾ ਜਵਾਬ। ਅਤੇ ਇੱਕ ਗੱਲ ਬਾਅਦ ਦੇ ਵਿੱਚ ਦੱਸਾਂਗੇ, ਚਲੋ ਖੈਰ ਜੀ ਨੇ ਪੂਰਾ ਕਰ ਲਿਆ ਸੀ। ਅਗਲੀ ਗੱਲ ਹੈ ਜੀ ਸਾਡੇ ਕੋਲ, ਰੋਜ਼ ਉਸਦਾ ਹਾਰ ਟੁੱਟ ਜਾਇਆ ਕਰੇ, ਰੋਜ਼ ਉਸਦਾ ਹਾਰ ਟੁੱਟ ਜਾਇਆ ਕਰੇ, ਮੁਸਕਰਾਉਂਦੀ ਆ ਕੇ ਬਣਵਾਇਆ ਕਰੇ। ਅਤੇ ਇਹ ਵੀ ਤਕਰੀਬਨ BA ਦੇ ਵਿੱਚ ਤੁਸੀਂ ਪੜ੍ਹਿਆ ਹੋਣਾ ਜੀ, ਅਤੇ ਇਹਦਾ ਜਵਾਬ ਕੀ ਆ ਸਾਡੇ ਕੋਲ, ਜਵਾਬ ਇਹਦਾ ਹੈਗਾ ਜੀ ਬਾਬਾ ਬਲਵੰਤ, ਰੋਜ਼ ਉਸਦਾ ਹਾਰ ਟੁੱਟ ਜਾਇਆ ਕਰੇ। ਬੜੀ ਸੋਹਣੀ ਕਿਰਤਾ ਗਈ, ਪਿਤਾ ਜੀ ਧੀ ਦਾ ਰੂਪ ਹੰਡਾਵੇ, ਲੋਕਾਂ ਵੇ ਤੈਨੂੰ ਲਾਜ ਨਾ ਆਵੇ। ਇੱਥੇ ਤੁਸੀਂ ਇਹਨੂੰ ਧਿਆਨ ਦੇ ਵਿੱਚ ਰੱਖਣਾ, ਜਿਹੜਾ 37ਵੇਂ ਦਾ ਜਵਾਬ ਆ ਜੀ ਅੰਮ੍ਰਿਤਾ ਪ੍ਰੀਤਮ, ਅਤੇ ਹਾਂਜੀ ਅੰਮ੍ਰਿਤਾ ਪ੍ਰੀਤਮ, ਸੁਖਪਾਲ, ਪ੍ਰਭਜੋਤ, ਸ਼ਿਵ ਕੁਮਾਰ ਬਟਾਲਵੀ, ਸ਼ਾਇਦ ਅੰਮ੍ਰਿਤਾ ਪ੍ਰੀਤਮ ਅਤੇ ਸ਼ਿਵ ਕੁਮਾਰ ਬਟਾਲਵੀ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਉਲਝ ਸਕਦੇ ਹੋ, ਪਰ ਬਿਲਕੁਲ ਨਹੀਂ ਉਲਝਣਾ ਜੀ। ਜਦੋਂ ਅਸੀਂ ਇਹਦਾ ਜਵਾਬ ਆ ਜੀ ਸ਼ਿਵ ਕੁਮਾਰ ਬਟਾਲਵੀ, ਸੋ ਜਾ ਮੇਰੇ ਮਾਲਕਾ ਵਿਰਾਨ ਹੋਈ ਰਾਤ, ਜਿਹੜਾ ਇਹਦਾ ਜਵਾਬ ਆ ਜੀ 38ਵੇਂ ਦਾ ਸਾਡੇ ਕੋਲ, ਇਹ ਹੈ ਜੀ ਡਾਕਟਰ ਹਰਭਜਨ ਸਿੰਘ ਦਾ ਜੀ। ਜਦੋਂ ਸੌਣ ਦੀ ਗੱਲ ਹੁੰਦੀ ਹੈ ਅਤੇ ਹਰੀ ਦਾ ਭਜਨ ਸਾਡੇ ਕੋਲ ਹੋਵੇ, ਹਰੀ ਦਾ ਭਜਨ ਸੁਣਦੇ ਹਾਂ ਅਸੀਂ, ਅਤੇ ਫਿਰ ਸੌਂ ਜਾ ਮੇਰੇ ਮਾਲਕ, ਮਾਲਕ ਦੀ ਗੱਲ ਹੋਈ ਆ, ਵਿਰਾਨ ਹੋਈ ਰਾਤ,
ਹਰੀ ਭਜਨ, ਹਰੀ ਦਾ ਭਜਨ ਇਸ ਤਰੀਕੇ ਨਾਲ ਯਾਦ ਰੱਖ ਲਿਓ ਅਤੇ ਜ਼ਰੂਰ ਤੁਸੀਂ ਸਹੀ ਜਵਾਬ ਦੇ ਕੇ ਆਵੋਗੇ। ਬਲੂੰਗਾ ਕਵਿਤਾ ਕਿਸਦੀ ਰਚਨਾ ਜੀ? ਜਿਹੜਾ ਅਗਲਾ ਜਵਾਬ ਆ, ਬਲੂੰਗਾ ਕਵਿਤਾ ਕਿਸਦੀ ਰਚਨਾ ਜੀ, ਇਹ ਵੀ ਡਾਕਟਰ ਹਰਭਜਨ ਸਿੰਘ ਦੀ ਹੈ ਜੀ। ਤੁਸੀਂ ਪ੍ਰਕਾਰ ਵਾਂਗੂ ਦਾਇਰਿਆਂ ਵਿੱਚ ਜੇ ਘਿਰੇ ਰਹਿਣਾ ਤਾਂ ਸਾਡੀ ਅਲਵਿਦਾ। ਆਪਾਂ ਅਲਵਿਦਾ ਨਹੀਂ ਕਰਨੀ, ਚਲੋ ਖੈਰ ਆਪਾਂ ਪ੍ਰਸ਼ਨ ਦਾ ਜਵਾਬ ਦੇਣਾ ਜੀ। ਇਹਦੇ ਵਿੱਚੋਂ ਜਿਹੜਾ 40ਵੇਂ ਦਾ ਜਵਾਬ ਹੈ ਜੀ, ਸਾਡੇ ਕੋਲ ਆ ਰਿਹਾ ਜੀ ਡਾਕਟਰ ਜਗਤਾਰ ਸਿੰਘ।